लो जी वेलकम बैक, किदा हाल चाल ते फिल्म वेखण ने आपां मैरिज पैलेस। मैरिज पैलेस ते बाजवा साहब करिए शुरू, केसड़ फड़ी गई हैं हुण, अगों वेखिए कि हुण बीएनएन जिहड़ा उहदी की स्ट्रैटेजी होएगी, स्ट्रैटेजी की प्लानिंग की प्लानिंग की होएगी, क्योंकि आप भी उसे ही पीरियड चो गुजरिया है ते हुण अगों ओही समझ लो अपनी उहनूं हुण कुड़ी दी सपोर्ट करनी चाहीदी है। चलो थल्ले तां मैं हुण उस रांझे नूं लावांगा, यार लगदा अज उहने कैसेट नहीं चक्की, नहीं ते फोन आ जांदा। कैसेट नहीं चक्की कोई गल नहीं, फोन तो चकूगी, आप कर लेने। नहीं तू पीती हुई है रहने दे। ओ यार ये तो अपन पता पीती है, उन्हें केड़ा फोन चो सुंघ लेना भी पता लग जू। डैडी तुसी आ गए, अज राती साडे घर दे पिछे तुसी मिलन आ सकते हो? मानी दा मेनू जिक्र दुपहरे भी बुलावे ना, मैं तो फिर भी आ जाऊं, हुण तां फिर काली रात है। पक्का आ जाइओ, नहीं बेचारी दा दिल टुट जाएगा। मणि दा दिल नहीं टुटण दिंदा। बस आ गया, ओके बाय। चल मेरी गल सुन, मैं चले। किवें जाएगा तू? मम्मी जी सनी थे काम तो खराब है यार। लवी जी करता ना चट ने रातों का सोना हराम। मैं तेरा जीना हराम कर दंगा, मेथों आइडिया लेके मेरी ती फसाउण लगे सी। अंकल फसन फसाउण दी गल ना करो जी, मैं मणियां व्याह कराउणा। जिन्हां ने कुड़ी घरे ले जानी हुंदी है ना, वो कुड़ी घर दे पिछे नहीं ले जांदे, वो भी इनी रात नूं। नाले जिन्ने गंदे तरीके नाल इहने मेरा हाथ फड़िया ना, मैनूं ते माणी भैण दी टेंशन हो गई। थानेदार साहब पैसिआं दी टेंशन ना लिओ, पावे मैनूं कमेटी चकणी पए, अरे किसे कुड़ी दा टाइम चुकण जोगा नहीं रहना चाहीदा। मैं कोई कून आशक नहीं जनाब, मैं माणी नाल सच्चे दिलों प्यार कीता जी। असीं भी तैनूं दिलों ही प्यार करांगे मिर्जिया, किहड़ा थाने चल तैनूं फिर दसदे आं। थानेदार साहब ज्यादा प्यारे दियां लत्तां नाल करियो, ताकि सवेर नूं इह करे तुर के नहीं रिड़ के जावे। होणा मूसे वाला, मैं मूंह नाल गल नहीं करदा, सीधी छेली लाना। उस इक तार ते चिड़ा चिड़ी कट्ठे नहीं बहन देंदे, दो आशक इक शहर च कट्ठे किदां रहन देंगे सिट तेनूं। चलो चल ओ गल सुन, हेलो चोंदे चोंदे गीत भर दें, जी लगा रहूगा। जे जी लाण दी एनी तेरी इच्छा है ते तू नाल चल जा, लेडीज कपड़े तो पाए ही हुए। थानेदार साहब मुछा ही मरोड़ते रहोगे कि इस बदमाश नू भी कोई मरोड़ा दोगे? मौना मूसे वाला मुंह ना गल नहीं करता, सीधी छिल लांदा। बड़े सुनाले गाने कुड़ी दू काका, हुण चीकां सुनो, लंबिया पाओ इनू। जी जनाब। हुण छित्तर परेड होएगी ओदी। मूसे वाला साहब, पुलिस दी कुट दा बंदे ते किन्ना क चिर असर रहिंदा है भला? बस इदां समझ ला कि पुलिस दा कुटिया बंदा खाकी रंग देख के सारी जिंदगी खाकी पत्ती वाली गोली मंगदा है। शाबाश तेरे, बस एक ही कसर रहती थी प्यो नूं ठाणे सदर वाली, तेरे नाल तां मैं बाद च निपट लूं।
ਪਹਿਲਾਂ ਮੈਂ ਉਹ ਸੜ ਦੀ ਤੌੜੀ ਲਾਉਣੀ ਆ ਜਿਹਦੇ ਕੋਲੋਂ ਰੀਲਾ ਭਰਾ ਭਰਾ ਕੁੜੀ ਨੂੰ ਸੁਣਾਉਂਦਾ ਰਹੇ। ਥਾਣੇਦਾਰਾ ਜੋ ਵੀ ਆ ਤੂੰ ਇਹਨੂੰ ਆਵਾਰਾਂ ਨੂੰ ਚਾਰ ਲਾਈਆਂ ਨਹੀਂ ਆ ਕਿ ਰਾਤ ਦਾ ਪ੍ਰਾਹੁਣਾ ਬਣਾ ਕੇ ਬਿਠਾਇਆ ਇੱਥੇ। ਰਾਤੀ ਥੱਕੇ ਸੀ ਬੀਬੀ, ਮੈਂ ਸੋਚਿਆ ਮੁੰਡਾ ਚੰਗੀ ਤਰ੍ਹਾਂ ਕੁੱਟਿਆ ਨਹੀਂ ਜਾਣਾ, ਬਸ ਹੁਣ ਤਿਆਰੀ ਹੈ, ਮੁੰਡਾ ਲਾ ਰਿਹਾ ਪੱਡਿਆਂ ਨੂੰ ਤੇਲ। ਤੇਲ ਲਾਉਣ ਦੀ ਕੀ ਲੋੜ, ਜੇ ਮੈਂ ਲੋਕਾਂ ਦੇ ਹੱਡ ਗੋਡੇ ਜੋੜ ਸਕਦਾ ਇਹਦੇ ਤੋੜ ਵੀ ਸਕਦਾ। ਇਹਨੂੰ ਮੇਰੇ ਹਵਾਲੇ ਕਰੋ, ਫਿਰ ਦੇਖਿਓ ਮੈਂ ਛਿੱਤਰਾਂ ਨਾਲ ਕਿਵੇਂ ਕਰਾਉਣਾ ਜੀ ਤਾਰਾ ਨਾਲ। ਨਾ ਜੀ ਨਾ, ਥਾਣੇਦਾਰ ਸਾਹਿਬ ਤੁਸੀਂ ਆਪ ਕੁੱਟੋ, ਮੈਨੂੰ ਇਹਦੇ ਪਿਓ ਦੇ ਕੁੱਟਿਆਂ ਬਿਲਕੁਲ ਤਸੱਲੀ ਨਹੀਂ ਹੋਣੀ। ਇਹ ਮੇਰਾ ਮੁੰਡਾ, ਮੈਂ ਚਾਹੇ ਆਪਣੀ ਗੰਦੀ ਲਾਦ ਨੂੰ ਗੱਡੀ ਥੱਲੇ ਦੇ ਦੇਵਾਂ, ਤੂੰ ਕਰੂੰ ਨਾ ਮੇਰੇ ਪੁੱਤ ਨੂੰ ਪੁਲਿਸ ਤੋਂ ਕਟਾਵਾਂਗਾ। ਮੈਂ ਕੁੜੀ ਦਾ ਪਿਓ ਹੈ, ਇਹਨੂੰ ਪੁਲਿਸ ਤੋਂ ਨਾ ਕੁਟਾਵਾਂ, ਹੋਰ ਇਹਦੇ ਗਲ ਦੇ ਵਿੱਚ ਫੁੱਲਾਂ ਦੇ ਹਾਰ ਪਾਵਾਂ। ਫੁੱਲਾਂ ਦੇ ਹਾਰ ਤੇ ਤੇਰੀ ਕੁੜੀ ਪਾਉਣ ਨੂੰ ਫਿਰਦੀ ਆ ਮੇਰੇ ਭਤੀਜੇ ਦੇ, ਇਹਦੀ ਨੀ ਗਲਤੀ, ਨਾ ਗੱਲਾਂ ਮਾਰਦੀ ਮੁੰਡੇ ਦੇ ਨਾਲ। ਪਰ ਭੈਣ ਜੀ, ਫੋਨ ਤਾਂ ਤੁਹਾਡਾ ਮੁੰਡਾ ਕਰਦਾ। ਕਰਦਾ ਹੋਊਗਾ ਫੋਨ, ਪਰ ਤੁਹਾਡੇ ਘਰ ਜਾ ਕੇ ਤੁਹਾਡਾ ਫੋਨ ਚੁੱਕ ਕੇ ਤੁਹਾਡੀ ਕੁੜੀ ਦੇ ਕੰਨ ਨੂੰ ਤੀਨੀ ਨਾ ਲਾਉਂਦਾ ਵੀ ਕਹਿ ਮੈਨੂੰ ਇਲੂ ਇਲੂ। ਓ ਭੈਣ ਜੀ ਠੰਡ ਰੱਖੋ। ਕਿਉਂ ਠੰਡ ਰੱਖਣ ਨੂੰ ਭੈਣ, ਧੁਨੀ ਤੇ ਬਰਫ਼ ਦੀ ਸਿੱਲੀ ਬਲਬ ਅੱਗ ਦੋਏ ਪਾਸੇ ਲੱਗੀ ਆ, ਠੰਡ ਕੱਲੇ ਮੁੰਡੇ ਵਾਲਿਆਂ ਨੂੰ ਰੱਖਣ ਨੂੰ ਕਹਿ ਰਹੇ ਹੋ, ਛੱਡੋ ਸਾਡਾ ਮੁੰਡਾ। ਓ ਮੁੰਡਾ ਤੁਸੀਂ ਬਸ਼ੱਕ ਲੈ ਜਾਓ, ਪਰ ਇਹਨੂੰ ਸਮਝਾ ਦਿਓ ਚੰਗੀ ਤਰ੍ਹਾਂ, ਮੈਂ ਦੁਬਾਰਾ ਇਹ ਹਰਕਤ ਬਰਦਾਸ਼ਤ ਨਹੀਂ ਕਰਾਂਗਾ, ਬੰਨ ਕੇ ਰੱਖੋ ਇਹਨੂੰ। ਤਾਰਿਆ ਵਿਆਹ ਕਰਕੇ ਨਾ ਬਾਹਰ ਨਿਬੇੜੇ ਦਾ, ਜਿਹੜੀ ਆਊਗੀ ਨਾ ਆਪੇ ਨੱਥ ਪਾਲੂਗੀ। ਭੈਣਾਂ ਸਾਰੀਆਂ ਤੇਰੇ ਵਰਗੀਆਂ ਦਲੇਰ ਨਹੀਂ ਨਾ ਹੁੰਦੀਆਂ। ਮਾਣੀ ਦੇ ਡੈਡੀ, ਤੁਸੀਂ ਕਾਲੇ ਵੀਰ ਕੋਲ ਜਾ ਕੇ ਨਾ ਕੋਈ ਰਿਸ਼ਤਾ ਪੱਕਾ ਕਰੋ, ਆਪਾਂ ਵੀ ਤੋਰੀਏ ਕੁੜੀ ਨੂੰ। ਦੇਖੋ ਭੈਣ ਜੀ, ਕਾਨੂੰਨ ਦੇ ਹਿਸਾਬ ਨਾਲ ਜਵਾਕ ਬਾਲਕ ਨੇ, ਅਸੀਂ ਕੁਛ ਕਰ ਨਹੀਂ ਸਕਦੇ, ਪਰ ਜੇ ਜਵਾਕ ਕੱਲ ਨੂੰ ਕੁਛ ਕਰਕੇ ਤੇ ਬਦਨਾਮੀ ਬਹੁਤ ਹੋਣੀ ਹੈ। ਜੇ ਤੁਸੀਂ ਦੋਵਾਂ ਨੇ ਆਪਣੇ ਜਵਾਕ ਵਿਆਹਣੇ ਹੀ ਹੈ, ਫਿਰ ਅੱਡੋ ਅੱਡ ਕਾਹਤੋਂ ਵਿਆਹਣੇ, ਆਪਸ 'ਚ ਵਿਆਹ ਦਿਓ, ਜਵਾਕ ਵੀ ਖੁਸ਼ ਤੁਸੀਂ ਵੀ ਖੁਸ਼। ਵੈਸੇ ਥਾਣੇਦਾਰ ਸਾਹਿਬ ਠੀਕ ਹੀ ਕਹਿ ਰਹੇ ਨੇ, ਮੁੰਡੇ ਦੇ ਇਹੋ ਜਿਹੇ ਲੱਛਣ ਦੇਖ ਕੇ ਫਿਰ ਵੀ ਕੁੜੀ ਤੋਰਦਾ ਹੈ ਇਹਦੇ ਨਾਲ। ਭਾਈ ਸਾਹਿਬ, ਜਵਾਨੀ 'ਚ ਕਿਹੜੇ ਬੱਚਿਆਂ ਤੋਂ ਗਲਤੀਆਂ ਨਹੀਂ ਹੁੰਦੀਆਂ, ਪਲੀਜ਼ ਇਹਨਾਂ ਨੂੰ ਮਾਫ਼ ਕਰ ਦਿਓ। ਵੈਸੇ ਮੈਨੂੰ ਭੈਣ ਜੀ ਦੀ ਗੱਲ ਬਹੁਤ ਜੱਚੀ ਆ, ਕਿਉਂ ਭੈਣਾ? ਮੈਨੂੰ ਵੀ ਇਹ ਰਿਸ਼ਤਾ ਮਨਜ਼ੂਰ ਹੈ। ਮੈਨੂੰ ਇਹ ਰਿਸ਼ਤਾ ਬਿਲਕੁਲ ਮਨਜ਼ੂਰ ਨਹੀਂ ਹੈ। ਅੰਕਲ ਜੀ, ਤੁਹਾਡੀ ਨਜ਼ਰ 'ਚ ਮੈਂ ਕੀ ਹਾਂ ਇਹ ਮੈਨੂੰ ਨਹੀਂ, ਮੇਰੀ ਨਜ਼ਰ 'ਚ ਤੁਹਾਡੀ ਧੀ। ਬਸ ਇੱਕ ਵਾਰ ਉਹਦਾ ਹੱਥ ਮੇਰੇ ਹੱਥ 'ਚ ਦੇ ਦਿਓ, ਮੈਂ ਸਮਝਾਂਗਾ ਮੈਨੂੰ ਦੁਨੀਆ ਦੀ ਹਰੇਕ ਚੀਜ਼ ਮਿਲ ਗਈ। ਆਹੀ ਗੱਲ ਤਾਂ ਵਿਆਹ ਤੋਂ ਪਹਿਲਾਂ ਤੁਸੀਂ ਮੇਰੇ ਡੈਡੀ ਜੀ ਨੂੰ ਬੋਲੀ। ਮੈਨੂੰ ਇਹਨਾਂ ਨੇ ਸਿਖਾਈਏ ਜੀ, ਇਹਨਾਂ ਨੇ ਸਿਖਾਈਏ। ਇਹਦਾ ਮਤਲਬ ਇਹ ਰੀਲਾ ਪਰ ਪਰ ਕੇ ਤੈਨੂੰ ਇਹ ਦਿੰਦੇ ਰਹੇ ਹਨ। ਚਲੋ ਇਸ ਗੱਲ ਤੇ ਤੁਸੀਂ ਮਿੱਟੀ ਪਾ, ਆਪਾਂ ਕਰ ਲੈਂਦੇ ਹਾਂ ਪੱਕ ਠੱਕ। ਤੁਹਾਡੀ ਤਾਂ ਜੀ ਰੱਬ ਨੇ ਸੁਣ ਲਈ, ਨਿਠਾਣੇ 'ਚ ਕੌਣ ਸੁਣਦਾ। ਬਹੁਤ ਬਹੁਤ ਵਧਾਈਆਂ ਜੀ, ਬਹੁਤ ਬਹੁਤ ਮੁਬਾਰਕਾਂ। ਕਿੱਥੇ ਆ ਬੇਟੇ? ਘਬਰਾ ਨਾ, ਨਿੰਮਾ ਬਿਲਕੁਲ ਠੀਕ ਹੈ। ਨਿੰਮਾ ਨਹੀਂ, ਮੇਰੀ ਸਨੀ ਕਿੱਥੇ ਆ? ਓ ਸਨੀ ਨੂੰ ਮਾਰ ਗੋਲੀ, ਤੇਰੀ ਮੰਮੀ ਕਿੱਥੇ ਆ? ਜੇਤੀ ਹੋ ਯਾਰ, ਫਿਲਮ ਸ਼ੁਰੂ ਹੋਈ ਆ, ਕੰਮ ਸੋਹਣਾ ਹੋ ਗਿਆ। ਹੈ ਕੰਮ ਹੋ ਗਿਆ, ਸਟੋਰੀ ਕਿੱਦਾਂ ਜਾਣੀ? ਤੁਹਾਡੀ ਨੇ ਯੂਟਰ ਲੈਣਾ ਮਾਨ ਖਾਨ ਦਾ। ਤੁਹਾਡੀ ਕੋਈ ਡਿਮਾਂਡ ਹੋਵੇ ਤਾਂ ਹੁਣੇ ਹੁਕਮ ਕਰੋ ਜੀ। ਐ ਸਤਨਾਮ ਸਿੰਘ ਜੀ, ਮੇਰੀ ਤਾਂ ਇੱਕੋ ਰੀਝ ਆ ਕਿ ਮੇਰੇ ਮੁੰਡੇ ਦਾ ਵਿਆਹ ਮੈਰਿਜ ਪੈਲੇਸ 'ਚ ਹੋਵੇ, ਹੋਰ ਸਾਡੀ ਕੋਈ ਮੰਗ ਨਹੀਂ। ਮੇਰੀ ਵੀ ਇੱਕੋ ਇੱਕ ਧੀ ਹੈ ਜੀ, ਬਰਾਤ ਮੈਰਿਜ ਪੈਲੇਸ 'ਚ ਆਏਗੀ, ਬਸ ਤੁਸੀਂ ਤਰੀਕ ਕਢਾ ਕੇ ਨਾ ਫੋਨ ਕਰ ਦਿਓ। ਆਪਾਂ ਆਪਣੇ ਨਿੰਮੇ ਦਾ ਵਿਆਹ ਮੈਰਿਜ ਪੈਲੇਸ 'ਚ ਕਰ ਰਹੇ ਹਾਂ, ਚਾਹੇ ਉੱਥੇ ਪਰ ਪਲੇਟ ਸਿਸਟਮ ਆ, ਪਰ ਆਪਾਂ ਪ੍ਰਵਾਹ ਨਹੀਂ ਕਰਨੀ, ਤੁਸੀਂ ਸਾਰੇ ਟੱਬਰ ਨੇ ਆਉਣਾ। ਹਾਂ ਪਰ ਹੈਡ, ਸਤਿ ਸ੍ਰੀ ਅਕਾਲ। ਇੱਕ ਨੰਬਰ ਹੋਰ ਲਾ ਦਿਓ ਮੋਦੀ ਜੀ। ਜੰਟੇ ਤੇਰੇ ਮਾਸੜ ਬੋਲ ਰਿਹਾ, ਹੋਰ ਕਿੰਨੇ ਕਿੰਨੇ ਤੇਰੇ ਮਾਸੜ? ਓਏ ਆਪਣੀ ਮਾਂ ਨੂੰ ਦੱਸਦੀ ਕਿ ਤੇਰੇ ਜੀਜੇ ਨੇ ਆਪਣੇ ਮੁੰਡੇ ਦਾ ਵਿਆਹ ਮੈਰਿਜ ਪੈਲੇਸ 'ਚ ਪੱਕਾ ਕਰਤਾ, ਹੋਰ ਕੀ? ਓਏ ਤਾਰਾ ਚੰਦ ਬਰਾੜ, ਕੋਈ ਛੋਟੀ ਮੋਟੀ ਫਰਮ ਆ? ਸਤਿ ਸ੍ਰੀ ਅਕਾਲ। ਹੋਰ ਕੋਈ ਨੰਬਰ ਲਾਉਣਾ? ਮੇਰਾ ਨੰਬਰ ਲਾ ਦਿਓ ਮਧੂ ਜੀ। ਹਾਂਜੀ, ਮੇਰਾ ਮਤਲਬ ਸੁਨਾਮ ਵਾਲੇ ਛੋਟੇ ਪ੍ਰਾਹੁਣੇ ਨੂੰ ਵੀ ਦੱਸ ਦਿਓ, ਨਹੀਂ ਐਵੇਂ ਝੱਗ ਜੀ ਕੱਢੂਗਾ। ਤੋ ਨੰਬਰ ਨਹੀਂ ਲੱਗ ਰਿਹਾ ਜੀ। ਫਿਰ ਮੇਰਾ ਨੰਬਰ ਲਾ ਦਿਓ ਭਾਬੀ ਜੀ। ਤੇਰੀ ਪੋਤ ਰੋਹਾ ਵਰਗੀ ਲੱਗਦੀ ਆ ਜਿਹਨੂੰ ਭਾਬੀ ਦੱਸਦਾ। ਉਮਰ ਵੇਖੀ ਆ ਆਪਣੀ, ਕਿੰਨੀ ਉਮਰ ਆ ਮੇਰੀ? ਬਾਕੀ ਦੀ ਐ ਪੁੱਛ, ਜੇ ਅਗਲੀ ਦੇ ਸਿਰ ਦਾ ਸਾਈ ਰੋਜ਼ੀ ਰੋਟੀ ਕਮਾਉਣ ਗਿਆ 12 ਵਜੇ ਤੱਕ ਨਹੀਂ ਮੁੜਿਆ ਤਾਂ ਇਹਦਾ ਮਤਲਬ ਇਹ ਨਹੀਂ ਆ ਸਾਰੇ ਪਿੰਡ ਦੀ ਭਾਬੀ ਹੋ ਗਈ। ਕਿੰਨੇ ਪੈਸੇ ਹੋ ਗਏ ਭਾਬੀ ਜੀ? ਅੱਬਾ ਮੇਰਾ ਮਤਲਬ ਮਧੂ ਜੀ, ਇਹ ਤਾਂ ਵਧਾਈਆਂ ਵਾਲਾ ਕੰਮ ਹੈ ਜੀ, ਮੈਂ ਪੈਸੇ ਨਹੀਂ ਲੈਣੇ। ਫਿਰ ਸੂਟ ਲੈ ਦਈਏ? ਮੈਂ ਤਾਂ ਤੁਹਾਨੂੰ ਪਤਾ ਹੀ ਹੈ ਜੀ ਸਾੜੀਆਂ ਪਾਉਣੀ ਹੈ। ਲੈਣ ਨੂੰ ਤਾਂ ਮੈਂ ਸਾੜੀ ਵੀ ਲੈ ਦਿਆਂ, ਪਰ ਮੈਨੂੰ ਇਹ ਤਾਂ ਕੋਈ ਬਹੁਤਾ ਹਿਸਾਬ ਕਿਤਾਬ ਜਿਹਾ ਨਹੀਂ ਪਤਾ ਕਿ ਕਿੰਨੇ ਕੁ ਮੀਟਰ ਦੀ ਹੁੰਦੀ ਹੈ।
ਹੁਣ ਨਿੰਮੇ ਦੀ ਮਾਂ ਸਾਰੀ ਉਮਰ ਸੂਟ ਹੀ ਪਾਉਂਦੀ ਰਹੀ ਆ, ਹੁਣ ਤਾਂ ਵਿਚਾਰੀ ਉਹ ਵੀ ਨਹੀਂ ਰਹੀ। ਇਸ ਕਰਕੇ ਦੋਏ ਹੱਥ ਬੰਨ ਕੇ ਬੇਨਤੀ ਆ ਕਿ ਵਿਆਹ ਤੋਂ ਦੋ ਕੁ ਦਿਨ ਪਹਿਲਾਂ ਆ ਕੇ ਮਾਂ ਵਾਲੇ ਸਾਰੇ ਫਰਜ਼ ਤੁਸੀਂ ਇਹ ਪੂਰੇ ਕਰਨੇ। ਕਿਉਂ ਨਹੀਂ ਜੀ। ਸਤਿ ਸ੍ਰੀ ਅਕਾਲ। ਜਿਹੋ ਜਿਹਾ ਅਜੇ ਮੇਰਾ ਪੁੱਤਰ ਹੈ ਉਹੋ ਜਿਹਾ ਨਿੰਮਾ ਵੀ ਤਾਂ ਮੇਰੇ ਪੁੱਤਰਾਂ ਵਰਗਾ ਹੀ ਹੈ। ਤਾਂ ਹੀ ਤਾਂ ਮੈਂ ਕਹਿ ਰਿਹਾ ਕਿ ਮਾਂ ਵਾਲੇ ਸਾਰੇ ਫਰਜ਼ ਤੁਸੀਂ ਇਹ ਪੂਰੇ ਕਰਨੇ। ਸਾਰੇ। ਸਤਿ ਸ੍ਰੀ ਅਕਾਲ। ਸਾਰੇ। ਭਾਬੀ ਜੀ। ਮੰਮੀ ਅੰਕਲ ਸਾਰੇ ਫਰਜ਼ਾਂ ਤੇ ਕੁਝ ਜ਼ਿਆਦਾ ਜ਼ੋਰ ਨਹੀਂ ਪਾਉਂਦਾ। ਤੂੰ ਦਿਮਾਗ ਤੇ ਜ਼ਿਆਦਾ ਜ਼ੋਰ ਨਾ ਪਾ। ਐਸਟੀਡੀ ਤੇ ਬਹਿ। ਵੱਡਾ ਸਭ ਕੀ ਹੋਇਆ? ਕੋਈ ਇੱਜ਼ਤ ਨਹੀਂ ਹੈਗੀ ਮੇਰੇ ਇਸ ਘਰ ਵਿੱਚ। ਕੋਈ ਇੱਜ਼ਤ ਨਹੀਂ। ਬਿੱਲੂ ਕਰ ਰਹੀ ਆ। ਲੱਗਦਾ ਏ ਗੁਲਾਬੋ ਆ ਗਈ ਹੈ। ਗੁਲਾਬੋ ਨਹੀਂ ਆਈ, ਚਾਚਾ ਜੀ ਆਏ ਨੇ। ਸਤਿ ਸ੍ਰੀ ਅਕਾਲ ਚਾਚਾ ਜੀ, ਆਓ ਬੈਠੋ। ਓਏ ਭਤੀਜ, ਮੇਰੇ ਕੋਲ ਤੇ ਖੜਨ ਦਾ ਟਾਈਮ ਨਹੀਂ, ਜੇ ਬੈਠਣ ਦਾ ਟਾਈਮ ਹੋਵੇ ਮੈਂ ਟਿੱਕੇ ਰੋਟੀ ਦਾ ਖਾ ਲਵਾਂ। ਤਿਆਰੀ ਕਸ ਲਓ, ਆਪਣੇ ਨਿੰਮੇ ਦਾ ਵਿਆਹ ਪੱਕਾ ਹੋ ਗਿਆ। ਨਿੰਮੇ ਦਾ ਵਿਆਹ ਪੱਕਾ ਹੋ ਗਿਆ? ਹਾਂ, ਪਰ ਵਿਆਹ ਤੇ ਪੱਕਾ ਹੋਊਗਾ ਨਾ। ਮੁਰਦਾ ਬੋਲੂ ਕੱਫਣ ਪਾੜੂ, ਮੈਂ ਕਦੇ ਤਾਂ ਮੂੰਹੋਂ ਚੱਜ ਦਾ ਫੁੱਟ ਲਿਆ ਕਰ। ਹਾਂ ਸੱਚ, ਬਰਾਤ ਮੈਰਿਜ ਪੈਲਸ 'ਚ ਜਾਣੀ ਆ ਤੇ ਮਿਲਣੀ ਵੀ ਪੈਲਸ 'ਚ ਹੀ ਆਉਣੀ ਆ, ਐਵੇਂ ਨਾ ਮੁਫਤੀ ਝੁਲਸ ਕੇ ਉੱਥੇ ਲੜਦਾ ਫਿਰੀ। ਚਾਚਾ ਜੀ ਪਾਣੀ ਤਾਂ ਪੀਜੋ। ਪਾਣੀ ਤਾਂ ਧੀਏ, ਹੁਣ ਨੋਹ ਦੇ ਸਿਰ ਤੋਂ ਵਾਰ ਕੇ ਪੀਆਂਗੇ। ਬੋਲੋ ਤਾਰਾ ਰਾਰਾ। ਜ਼ਿਲ੍ਹੇ ਚ ਪੈਣ ਨੂੰ ਤਹਿਸੀਲ ਆ। ਓਏ ਅੱਜ ਕੱਲ ਲੋਕਾਂ ਨੇ ਨਵੇਂ ਸਟਾਈਲ ਦੇ ਜੰਜ ਘਰ ਤਿਆਰ ਕੀਤੇ ਆ, ਉਹਨਾਂ ਨੂੰ ਮੈਰਿਜ ਪੈਲਸ ਕਹਿੰਦੇ ਆ। ਤੇਰੇ ਵਾਂਗੂ ਨੀ ਚੱਕ ਲਿਆ ਜਨਾਨੀ ਧਰਮਸ਼ਾਲਾ ਚੋਂ। ਉਹ ਮੈਂ ਸੁਣਿਆ ਮੈਰਿਜ ਪੈਲਸ ਬੜਾ ਮਹਿੰਗਾ ਮਿਲਦਾ, ਕਿੰਨੇ ਕੁ ਪੈਸੇ ਲੱਗਦੇ ਨੇ? ਓਏ ਮਾੜਾ ਬੰਦਾ ਤਾਂ ਪੈਲਸ ਵਿੱਚ ਵਿਆਹ ਕਰਨ ਬਾਰੇ ਸਿਰਫ ਸੋਚ ਹੀ ਸਕਦਾ ਪਰ ਕਰ ਨਹੀਂ ਸਕਦਾ। ਤਾਂ ਤੁਸੀਂ ਸੋਚ ਰਹੇ ਹੋ ਜਾਂ ਕਰ ਰਹੇ ਹੋ? ਮੇਰੇ ਕੋਲ ਕਿਤੇ ਆਪਣੀ ਤਾਰਾ ਰਾਰਾ ਨਾ ਕਰਵਾ ਲਈ। ਮੈਂ ਕਿਹਾ ਬਰਾੜ ਸਾਹਿਬ, ਇਹ ਪੈਲਸ ਵਿੱਚ ਫਿਰ ਖਾਣ ਪੀਣ ਵਾਲੇ ਬੰਦਿਆਂ ਦਾ ਤਾਂ ਖਾਸ ਹੀ ਪ੍ਰਬੰਧ ਹੁੰਦਾ ਹੋਊ। ਓਏ ਤੁਹਾਨੂੰ ਕੀ ਪਤਾ ਹੋਏ ਟੈਂਟਾਂ 'ਚ ਵਿਆਹ ਕਰਨ ਵਾਲਿਆਂ ਨੂੰ? ਅਗਲਿਆਂ ਨੇ ਸ਼ਰਾਬੀਆਂ ਦੇ ਲਿਟਣ ਲਈ 5-7 ਮਰਲ ਦੀ ਤਾਂ ਪਾਰ ਕੱਟੀ ਆ ਪੈਲਸ 'ਚ। ਬਈ ਵਿਆਹ ਦਾ ਕਾਰਡ ਦਿਓ ਨਾ ਦਿਓ, ਪਰ ਮੈਰਿਜ ਪੈਲਸ ਦਾ ਪਤਾ ਜ਼ਰੂਰ ਦੱਸ ਦਿਓ। ਓਏ ਦੱਸ ਦਿਆਂਗੇ। ਲੈ ਵੀ ਸਾਰੇ ਪਿੰਡ ਨੂੰ ਨਿਉਤਾ ਦੇਈ ਜਾਣੇ ਨੇ। ਹੈ ਕੰਮ ਖਰਾਬ ਹੋ ਜਾਣਾ, ਪਰ ਕਾਹਦਾ ਕੰਮ ਹੈ? ਮੈਰਿਜ ਪੈਲਸ, ਮੈਰਿਜ ਪੈਲਸ। ਚਲੋ ਬਹਰਾਲ ਇਹ ਹੈ ਕਿ ਅਗਲਾ ਪਾਰਟ ਵੇਖਨੇ ਆ ਤੇ, ਕਿਉਂਕਿ ਕੁਝ ਨਾ ਕੁਝ ਤੇ ਹੋਣਾ ਹੈ, ਕੁਝ ਨਾ ਕੁਝ ਹੋਏਗਾ, ਟਵਿਸਟ ਆਏਗਾ, ਟਵਿਸਟ ਕੋਈ ਨਾ ਕੋਈ ਤੇ ਹੋਣਾ ਹੀ, ਕਿਉਂਕਿ ਇਹ ਫਿਲਮ ਸ਼ੁਰੂ ਹੋਈ ਯਾਰ, ਇਹਦੇ 2-4 ਪਾਰਟ, ਚੌਥਾ ਪਾਰਟ ਵੇਖਿਆ ਆਪਾਂ, ਛੱਕੇ ਵਜਦੇ ਜਾ ਰਹੇ ਨੇ। ਸਾਰਾ ਕੰਮ ਸਿੱਧਾ ਤੇ ਨਹੀਂ ਹੋ ਸਕਦਾ, ਵਿਕਟਾਂ ਉੱਡਣਗੀਆਂ, ਨਹੀਂ ਚੱਲ ਸਕਦੀ। ਵਿਕਟਾਂ ਉੱਡਣਗੀਆਂ। ਵਿਕਟਾਂ ਨਾ ਡਾਓ, ਵਿਕਟਾਂ ਦਾ ਨਾਂ ਨਾ ਲਓ। ਅੱਛਾ, ਕਿਉਂਕਿ ਆਹੋ ਚਲੋ ਬਾਕੀ ਆਪਾਂ ਜਿਹੜਾ ਅਗਲਾ ਪਾਰਟ ਜਿਹੜਾ ਉਹ ਵੇਖਣੇ ਆ। ਓਕੇ।